ਅਕਾਲੀ ਦਲ ਵੱਲੋਂ ਸਿਟੀ ਬੱਸ ਸਰਵਿਸ ਲੁਧਿਆਣਾ ਦੇ ਕੁਝ ਬੱਸਾਂ ਨੂੰ ਨਗਰ ਨਿਗਮ ਵੱਲੋਂ ਨਾ ਚਲਾਏ ਜਾਣ ਤੇ ਅਤੇ ਉਹਨਾਂ ਨੂੰ ਡਿਪੋ 'ਚ ਖੜਾ ਕਰ ਕਬਾੜ ਬਣਾਏ ਜਾਣ ਦਾ ਆਰੋਪ ਲਗਾ ਕੇ ਲੁਧਿਆਣਾ ਦੇ ਤਾਜਪੁਰ ਰੋਡ ਸਥਿਤ ਸਿਟੀ ਬੱਸ ਡਿਪੋ 'ਚ ਸਿਟੀ ਬੱਸਾਂ ਦੀ ਆਰਤੀ ਕੀਤੀ ਗਈ। ਅਕਾਲੀ ਦਲ ਦਾ ਆਰੋਪ ਹੈ ਕਿ ਇਹ ਬੱਸਾਂ ਉਹਨਾਂ ਦੀ ਸਰਕਾਰ ਦੇ ਸ਼ਾਸਨ ਕਾਲ 'ਚ ਕੇਂਦਰ ਸਰਕਾਰ ਦੀ ਸਕੀਮ ਦੇ ਤਹਿਤ ਆਈ ਸੀ ਜੋ ਕਿਸੇ ਕਾਰਨਵਸ਼ ਚੱਲ ਨਹੀਂ ਸਕਿਆ। ਕਰੀਬ 5 ਸਾਲ ਪਹਿਲਾਂ MP ਰਵਨੀਤ ਸਿੰਘ ਬਿੱਟੂ ਨੇ ਦਾਅਵਾ ਕੀਤਾ ਸੀ ਕਿ ਉਹ ਇਹਨਾਂ ਬੱਸਾਂ ਨੂੰ ਚਲਵਾਉਣਗੇ, ਪਰ ਇਹ ਬੱਸਾਂ ਹੁਣ ਕਬਾੜ ਬਣ ਚੁੱਕੀਆਂ ਨੇ। ਉਹਨਾਂ ਆਰੋਪ ਲਗਾਇਆ ਕਿ MP ਬਿੱਟੂ ਨੇ ਲੋਕਾਂ ਨਾਲ ਕੀਤਾ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਹੈ। ਇਹ ਅੱਜ ਅਸੀਂ ਮੁਜ਼ਾਹਰਾ ਕੀਤਾ ਜੀ, ਕੁਛ ਸਮਾਂ ਪਹਿਲਾਂ ਬਿੱਟੂ ਜੀ ਇੱਥੇ ਆਪਣੇ ਸਾਥੀਆਂ ਸਮੇਤ ਆਏ ਸੀ ਜਦੋਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਔਰ ਇਹਨਾਂ ਬੱਸਾਂ ਨੂੰ ਧੋ ਕੇ ਗਏ ਸੀ। ਉਹਨਾਂ ਨੇ ਕਹਿਣ ਤੋਂ ਭਾਵ ਸੀ ਵੀ ਬੱਸਾਂ ਖੜੀਆਂ ਨੇ, ਚੱਲ ਨਹੀਂ ਰਹੀਆਂ। ਚਲੋ ਕਿਸ ਕਾਰਨ ਕਰਕੇ ਨਹੀਂ ਚੱਲੀਆਂ, ਪਰ ਉਹਨਾਂ ਨੇ ਜੋ ਆਪਣੇ ਸਮੇਂ 'ਚ ਡਰਾਮੇ ਕੀਤੇ, ਅਸੀਂ ਅੱਜ ਦਾ ਮੁਜ਼ਾਹਰਾ ਇਹ ਸੰਕੇਤ ਕਰਨ ਵਾਸਤੇ ਕੀਤਾ ਵੀ ਉਹਨਾਂ ਨੇ ਡਰਾਮੇ ਕੀਤੇ, ਕੰਮ ਕੋਈ ਨਹੀਂ ਕੀਤਾ, ਜ਼ਿੰਮੇਵਾਰੀ ਕੋਈ ਨਹੀਂ ਨਿਭਾਈ। ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਇੱਕ ਵੀ ਪੂਰਾ ਨਹੀਂ ਕਰ ਸਕੇ। ਉਹਨਾਂ ਨੇ ਬੜੇ ਵੱਡੇ ਵਾਅਦੇ ਕੀਤੇ ਸੀ ਵੀ ਮੈਂ ਇੱਥੇ ਇੱਕ ਇੰਡਸਟਰੀ ਲੈ ਕੇ ਆਊਂਗਾ, ਮੈਂ ਇੱਥੇ 1000 ਕਰੋੜ ਰੁਪਇਆ ਲਿਆ ਕੇ ਸ਼ਹਿਰ ਨੂੰ ਵਿਕਾਸ ਕਰੂੰਗਾ, ਮੈਂ ਇੱਥੇ PGI ਸਟੈਂਡਰਡ ਦਾ ਹੋਸਪਿਟਲ ਲੈ ਕੇ ਆਊਂਗਾ, ਮੈਂ ਸੈਂਟਰਲ ਦੀ ਯੂਨੀਵਰਸਿਟੀ ਲੈ ਕੇ ਆਊਂਗਾ, ਮੈਂ ਇੰਡਸਟਰੀਅਲ ਹੱਬ ਬਣਾਊਂਗਾ, ਮੈਂ 6 ਮਹੀਨੇ 'ਚ ਪੁਲ ਬਣਾ ਦੂੰਗਾ। ਪਰ 6 ਮਹੀਨੇ ਜਿਹੜੇ ਵਾਅਦੇ ਕੀਤੇ ਉਹ ਤਾਂ ਪੂਰੇ ਨਹੀਂ ਕਰ ਸਕੇ, ਪਰ ਡਰਾਮੇ ਉਹਨਾਂ ਨੇ 5-6 ਬੜੇ ਵੱਡੇ ਵੱਡੇ ਕੀਤੇ ਲੁਧਿਆਣੇ 'ਚ। ਲੋਕਾਂ ਦਾ ਧਿਆਨ ਡਿਵਰਟ ਕਰਨ ਵਾਸਤੇ ਵੀ ਮੈਂ ਜਿਹੜੇ ਵਾਅਦੇ ਕੀਤੇ ਉਹ ਤਾਂ ਪੂਰੇ ਨਹੀਂ ਕਰ ਸਕਦਾ, ਪਰ ਲੋਕਾਂ ਨੂੰ ਇਹ ਡਰਾਮਿਆਂ ਦੇ ਵਿੱਚ ਉਲਝਾ ਕੇ ਰੱਖਦਾ। ਨਟੰਕੀ ਇੱਕ ਕਲਾਕਾਰ ਦੇ ਰੂਪ ਦੇ ਵਿੱਚ ਲੁਧਿਆਣੇ ਦੇ ਵਿੱਚ 5 ਸਾਲ ਪੇਸ਼ ਹੁੰਦੇ ਰਹੇ, ਕੋਈ ਕੰਮ ਨਹੀਂ ਕਰ ਸਕੇ। ਪ੍ਰੋਜੈਕਟ ਅਸੀਂ ਲੈ ਕੇ ਆਏ ਸੀ, ਅਸੀਂ ਇਹਨਾਂ ਨੂੰ ਚਲਾਇਆ ਵੀ, ਸਾਡੇ ਮੇਅਰ ਸਾਹਿਬ ਖੜੇ ਨੇ, ਬੜੀ ਅਸੀਂ ਕੋਸ਼ਿਸ਼ ਕੀਤੀ, ਬੜਾ ਕੁਛ ਕੀਤਾ, ਪਰ ਕਿਸੇ ਕਾਰਨ ਕਰਕੇ ਥੋੜ੍ਹੇ ਜਿਹੇ ਪ੍ਰੋਬਲਮਸ ਆਈਆਂ। ਅਸੀਂ ਮੰਨਦੇ ਹਾਂ ਅਸੀਂ ਇਹ ਨਹੀਂ ਕਰਦੇ, ਡਰਾਈ ਨਹੀਂ ਕਰਦੇ, ਪਰ ਜੇ ਸਾਡੇ ਸਮੇਂ ਕੋਈ ਪ੍ਰੋਬਲਮਸ ਆਈਆਂ ਇਹਨਾਂ ਨੇ ਡਰਾਮੇ ਕੀਤੇ ਉਹਦੇ ਉੱਤੇ, ਅਤੇ ਅੱਜ 2 ਸਾਲ ਹੋ ਗਏ ਇਹਨਾਂ ਨੂੰ ਬਣਿਆ ਨੂੰ। ਦੇਖੋ ਅੱਜ ਅਸੀਂ ਤਾਂ ਸਮੇਂ ਸਮੇਂ ਚਲਾਈਆਂ ਵੀ, ਚੱਲਦੀਆਂ ਵੀ ਰਹੀਆਂ, ਪਰ ਅੱਜ ਬੱਸਾਂ ਦਾ ਹਾਲ ਦੇਖ ਲਓ, ਅੰਦਰ ਪਾਥੀਆਂ ਪੱਥੀਆਂ ਹੋਈਆਂ ਨੇ, ਕੁੱਤੇ ਮਰੇ ਪਏ ਨੇ, ਇਹਦੀਆਂ ਬੈਟਰੀਆਂ ਚੋਰੀ ਹੋ ਗਈਆਂ, ਅੱਧ ਤੋਂ ਵੱਧ ਸਮਾਨ ਚੋਰੀ ਹੋਇਆ ਪਿਆ, ਇਹ ਬੱਸਾਂ ਬਿਲਕੁਲ ਇਸ ਵੇਲੇ ਕਬਾੜ ਬਣ ਗਈਆਂ। ਦੇਖੋ ਕਾਂਗਰਸ ਸਰਕਾਰ ਦੀ ਇੱਕ ਮੈਂਟੈਲਿਟੀ ਆ ਵੀ ਜਿਹੜੇ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੇ ਸੀ ਲੋਕ ਭਲਾਈ ਵਾਸਤੇ, ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਖਾਤਰ, ਉਹ ਸਾਰਿਆਂ 'ਤੇ ਇਹਨਾਂ ਨੇ ਬ੍ਰੇਕ ਲਾਤੀ, ਸਾਰੇ ਬੰਦ ਕਰ ਦਿੱਤੇ। ਇਹ ਚਾਹੁੰਦੇ ਨੇ ਵੀ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਂ ਚੱਲਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਚੱਲਦਾ, ਲੋਕਾਂ ਦੇ ਵਿੱਚ ਗੱਲ ਚੱਲਦੀ ਹੈ, ਜੇ ਸੇਵਾ ਕੇਂਦਰ ਜਾਣਗੇ ਲੋਕ ਆਣਗੇ ਬਾਦਲ ਸਾਹਿਬ ਨੇ ਕੰਮ ਕੀਤਾ, ਜੇ ਸੁਵਿਧਾ ਸੈਂਟਰ ਜਾਣਗੇ ਲੋਕ ਆਣਗੇ ਬਾਦਲ ਸਾਹਿਬ ਨੇ ਕੰਮ ਕੀਤਾ, ਜੇ ਆਟਾ ਦਾਲ ਲੈਣ ਜਾਣਗੇ ਉੱਥੇ ਬਾਦਲ ਸਾਹਿਬ ਦੀ ਫੋਟੋ ਦੇਖਣਗੇ, ਕਹਿਣਗੇ ਆਟਾ ਦਾਲ ਸਾਨੂੰ ਬਾਦਲ ਸਾਹਿਬ ਨੇ ਦਿੱਤਾ। ਅੱਜ ਹਰੇਕ ਉਹ ਚੀਜ਼ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ ਆ ਉਹਨੂੰ ਬੰਦ ਕਰ ਰਹੇ ਨੇ, ਔਰ ਜਿਹੜੇ ਲੋਕਾਂ ਦੀਆਂ ਸੁਵਿਧਾਵਾਂ ਨੇ ਉਹ ਵੀ ਬੰਦ ਕਰ ਰਹੇ ਨੇ। ਦੇਖੋ ਮੈਂ ਅਪੀਲ ਇਹ ਕਰਦਾ ਵੀ 5 ਸਾਲ ਪਹਿਲਾਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਜੇ ਤਾਂ ਉਹਨੇ ਕਰਤੇ ਪੂਰੇ, ਜੇ ਤਾਂ ਉਹਨੇ ਸੈਂਟਰਲ ਯੂਨੀਵਰਸਿਟੀ ਲੁਧਿਆਣੇ ਲੈ ਆਂਦੀ, ਜੇ ਤਾਂ ਉਹਨੇ PGI ਸਟੈਂਡਰਡ ਦਾ ਹੋਸਪਿਟਲ ਲੁਧਿਆਣੇ ਬਣਾ ਤਾ, ਜੇ ਤਾਂ ਉਹਨੇ 6 ਮਹੀਨੇ 'ਚ ਜਿਹੜੇ ਲੁਧਿਆਣੇ ਦੇ ਪੁਲ ਰੁਕੇ ਸੀ ਬਣਾ ਦਿੱਤੇ, ਜੇ ਉਹਨੇ ਇੱਥੇ ਇੰਡਸਟਰੀਅਲ ਹੱਬ ਬਣਾ ਦਿੱਤੀ, ਜੇ ਉਹਨੇ ਸਾਰੇ ਆਪਣੇ ਕੀਤੇ ਹੋਏ ਵਾਅਦੇ ਪੂਰੇ ਕਰ ਦਿੱਤੇ, ਫਿਰ ਤਾਂ ਵੋਟ ਦਾ ਹੱਕਦਾਰ, ਮੰਗਣ ਦਾ ਵੀ ਹੱਕਦਾਰ। ਪਰ ਜੇ ਉਹਨੇ ਕੋਈ ਕੰਮ ਨਹੀਂ ਕੀਤਾ, ਫਿਰ ਉਹਨੂੰ ਵੋਟ ਮੰਗਣ ਦਾ ਹੱਕ ਕੋਈ ਨਹੀਂ, ਅਤੇ ਉਹਨੂੰ ਲੁਧਿਆਣੇ ਦੇ ਲੋਕਾਂ ਕੋਲ ਜਾਣ ਦਾ ਵੀ ਕੋਈ ਰਾਈਟ ਨਹੀਂ। ਬਿਊਰੋ ਰਿਪੋਰਟ, ਲੁਧਿਆਣਾ ਵਿਊ।